ਅਜ਼ੀਜ਼ੋ ਬਾਤ ਯਹ ਹੈ ਕਿ ਯਹ ਬੜਾ ਅਹਿਮ ਕੁਸ਼ਚਨ ਹੈ ਕਿ ਆਜ ਇਸਲਾਮੀ ਭਾਈ ਜੋ ਹੈ ਵੋ ਇਸਲਾਮ ਮਜ਼ਹਬ ਕੇ ਇਲਾਵਾ ਸੋਚਣਾ ਵੀ ਗਵਾਰ ਕਿਉਂ ਨਹੀਂ ਕਰਦੇ। ਮੈਂ ਆਪ ਤੱਕ ਯਹ ਬਾਤ ਵਾਜ਼ਹ ਕਰਨਾ ਚਾਹਤਾ ਹੂੰ ਕਿਉਂਕਿ ਬਚਪਨ ਸੇ ਹੀ ਹਮੇ ਸਿਖਾਇਆ ਜਾਤਾ ਕਿ ਅਗਰ ਕੁਰਾਨ ਹੀ ਫਸ ਕਰੋਗੇ ਤੋ ਤੁਹਾਡੀ ਸਾਤ ਨਸਲੇ ਬਗੈਰ ਹਿਸਾਬ ਕਿਤਾਬ ਕੇ ਜੰਨਤ ਮੇ ਜਾਏਂਗੇ। ਔਰ ਫਿਰ ਯਹੀ ਬਾਤ ਸਿਖਾਈ ਜਾਤੀ ਹੈ ਕਿ ਤੁਝੇ ਦੁਨੀਆ ਮੇ 10 ਨੇਕੀਆਂ ਦੁਨੀਆ ਮੇ ਔਰ 70 ਆਖਰਤ ਮੇ ਮਿਲੇਂਗੀ। ਔਰ ਫਿਰ ਯਹੀ ਬਾਤ ਸਿਖਲਾਈ ਜਾਤੀ ਹੈ ਕਿ 72 ਹੂਰੇ ਤੁਮੇ ਜੰਨਤ ਮੇ ਮਿਲੇਂਗੇ। ਔਰ ਫਿਰ ਹਮੇ ਯਹੀ ਬਾਤ ਬਤਾਈ ਜਾਤੀ ਕਿ ਅਗਰ ਕੁਰਾਨ ਕਾ ਏਕ ਹਰਫ ਪੜੋਗੇ ਤੋ 10 ਦੁਨੀਆ ਮੇ ਔਰ 70 ਆਖਰਤ ਮੇ ਨੇਕੀਆਂ ਮਿਲੇਂਗੀ। ਲੇਕਿਨ ਯਹ ਸਿਰਫ ਔਰ ਸਿਰਫ ਆਜ ਤੱਕ ਹਮੇ ਯਹ ਬਾਤ ਬਤਾਈ ਨਹੀਂ ਜਾਤੀ ਹੈ, ਸਿਖਾਈ ਨਹੀਂ ਜਾਤੀ ਹੈ ਕਿ ਹਮ ਤਫੱਕਾ ਹੋ ਫਿਰ ਦੀਨ ਦੀਨ ਮੇ ਸਮਝ ਬੂਝ ਹਾਸਲ ਕਰੇ, ਬਲਕਿ ਹਮੇ ਸਿਰਫ ਯਹੀ ਬਤਾਇਆ ਜਾਤਾ ਹੈ ਪੱਕਾ ਮੁਸਲਮਾਨ ਵੋ ਹੈ ਜੋ ਕਿ ਨਬੀ ਕੇ ਅੱਲਾਹ ਔਰ ਅੱਲਾਹ ਕੇ ਰਸੂਲ ਪਰ ਜਾਨ ਫਦਾ ਕਰ ਦਿੱਤਾ ਹੈ, ਜੋ ਉਸੀ ਕੇ ਨਾਮ ਲੈਣੇ ਵਾਲਾ ਹੋਤਾ ਹੈ ਕਿ ਅਗਰ ਉਸਕਾ ਕਲਮਾ ਇੱਕ ਦਫ਼ਾ ਪੜ੍ਹ ਲਿਆ ਜਾਏ ਤੋ ਜੰਨਤ ਉਸਕੇ ਲੀਏ ਵਾਜਿਬ। ਬਸ ਮੁਝੇ ਔਰ ਇਸਲਾਮ ਮੇ ਕੋਈ ਐਸੀ ਬਾਤ ਨਜ਼ਰ ਨਹੀਂ ਆਈ ਜਿਸ ਕੀ ਵਜ੍ਹਾ ਸੇ ਕਹਾ ਜਾਏ ਕਿ ਹਮੇ ਇਸਕੋ ਕਿਉਂ ਛੋੜਨਾ ਚਾਹੀਏ, ਬਲਕਿ ਮੈਂ ਆਪਕੋ ਬਤਾਨਾ ਚਾਹੂੰਗਾ ਕਿ ਕੁਰਾਨ ਕੇ ਲਿਹਾਜ਼ ਸੇ ਮੇਰੇ ਆਪਣੇ ਜ਼ਾਤੀ ਐਕਸਪੀਰੀਅੰਸ ਕੇ ਮੁਤਾਬਕ ਕਿ ਸ਼ਾਇਦ ਇਸੀ ਲਈ ਹਮੇ ਕੁਰਾਨ ਪਰ ਜਿਨਕਿ ਅਰਬੀ ਪੜ੍ਹਨੇ ਪਰ ਹੀ ਪਾਬੰਦ ਕਰ ਦਿਆ ਜਾਤਾ ਹੈ ਤਾਂ ਕਿ ਕੋਈ ਔਰ ਚੀਜ਼ ਜਾਣੋ ਹੀ ਨਾ ਔਰ ਤੁਮੇ ਇਸਲਾਮ ਕੋ ਛੋੜ ਕਰ ਨਹੀਂ ਜਾਣ। ਇਸਕੇ ਇਲਾਵਾ ਕੋਈ ਔਰ ਐਸੀ ਬਾਤ ਨਹੀਂ ਹੈ ਕਿ ਜੋ ਹਮੇ ਕਹਾ ਜਾਏ। ਔਰ ਫਿਰ ਇੱਕ ਹਦੀਸ ਮੁਝੇ ਯਾਦ ਆਤੀ ਹੈ ਕਿ ਜਬ ਇੱਕ ਦਫ਼ਾ ਐਸੇ ਹੁਆ ਕਿ ਸਦੀਕ ਔਰ ਉਮਰ ਜੋ ਥੇ ਵੋ ਰਾਸਤੇ ਮੇ ਸੇ ਗੁਜ਼ਰਤੇ ਹੋਏ ਆ ਰਹੇ ਥੇ ਤੋ ਰਾਸਤੇ ਮੇ ਉਮਰ ਕੋ ਜੋ ਕਿ ਹਜ਼ਰਤ ਮੁਹੰਮਦ ਕੇ ਜੋ ਦੂਸਰੇ ਖਲੀਫਾ ਥੇ ਉਨਕੋ ਇੱਕ ਤਰਾਇਤ ਕਾ ਸਫ਼ਾ ਮਿਲਾ, ਪੇਜ ਮਿਲਾ ਤੋ ਵੋ ਰਸਤੇ ਸੇ ਠਾਕਰ ਉਸਕੋ ਪੜ੍ਹਨਾ ਸ਼ੁਰੂ ਹੋ ਗਏ ਤੋ ਜਬ ਵੋ ਪਾਸ ਆ ਰਹੇ ਥੇ ਔਰ ਆਗੇ ਜਨਾਬ ਪੈਗੰਬਰ ਇਸਲਾਮ ਬੈਠੇ ਹੋਏ ਥੇ तो जब उन्होंने देखा तो सदीक ने जो उनके पहले दोस्त थे उनके उन्होंने पैगंबर इस्लाम की तरफ देखा तो उनका चेहरा जो था वो सुर्ख हो चुका था, रेड हो चुका था गुस्से के मारे। और सदीक ने फौरन उमर को कहा कि देख कि क्या तू कर रहा है। उसने जब पैगंबर इस्लाम की तरफ देखा तो उसने कहा कि ए नबी, मेरा ये मतलब तो नहीं था कि मैं इस्लाम को छोड़कर किसी और तरफ तो नहीं जा रहा। मैंने कहा कि नहीं, तुम्हारे लिए सिर्फ कुरान ही काफी है। यानी कि शुरू से ही जिस के वसीला से ये दीन इस्लाम बना उन्होंने ही शुरू से मना कर दिया कि इसलिए मना किया कि ताकि तुम्हें दूसरी सच्चाई को पता ही ना चल सके। और फिर भी कुरान में सूरह यूनुस में 94 वर्स में अगर हम देखते हैं तो वहां पर वाज़ह तौर पर लिखा है फाइन कुन तू शक मिम्मा, कि ऐ नबी अगर तुम्हें कुछ शक मालूम होता है तो किताबे खुदा पढ़ने वालों की तरफ चुका। मैं कहता हूं इन चोर जितनी मर्जी चोरी कर ले, लेकिन एंड पे आकर कोई एक शराब छोड़ जाता है तो उसकी चोरी पकड़ी जाती है। बेशक जितना मर्जी मना कर ले कि इस्लाम के अलावा कोई मजहब नहीं है, नहीं पढ़ना है, नहीं जाना है, लेकिन कुरान खुद ही साबित करता है साहब का किताबों की तरफ रजू करें तो फिर तुम्हें जिंदगी मिलेगी।